हेलो दोस्तों, मैं हूं कुलजीत और आप देख रहे हो जुगनू लाइट चैनल। तो आज गल कर दें केंद्रीय विद्यालय। केंद्रीय विद्यालय जो पेपर होंगे जवाहर नवोदय का, सॉरी केंद्रीय विद्यालय जवाहर नवोदय के पेपर रहता है। तो वो कौन सा पेपर था, पूरे 100 सवाल हल करके दसांगे। तो सब तो पहला जे चैनल ते नवे हो तो चैनल नू सब्सक्राइब कर लो, तो बैल आइकन प्रेस कर देना ता जो आने वाली नोटिफिकेशन पहुँच सके। सब नू तो नू पता ही है कि नवोदय जवाहर दा पेपर हुण आने वाला है। बच्चे नवे नवे भरणगे, उहदे लई तुहानू असी फस्ट तो लैके तैयारी करवाउने आ। ये 2021 दा पेपर है। तो ये आप ए बी ते सी दे विच दर्शाए गए इन चार चित्रां विचों इको जिहे हन, ठीक है। जिहड़े जिहड़े इको जिहे आ हेठां तो अलग है, तो उसके अलग चित्र की कोण करो अते उसनू दर्शाए हुए ओ एम आर उत्तर पुस्तिका विच प्रश्न की संगत संख्या के सामने वाले घेरे गोले नू काला करो, ठीक है। हुण इहदे विच ए दे विच दसे गए आ, तो इहदियां 3 ऑप्शन दित्तियां हुंदियां हन। तो जिहड़ा सब तो डिफरेंट है उहदे बारे आपां गल करनी है। हुण 3 ते 3 6, 4 ते 4 8, 2 ते 2 4, ते आ गया 4 ते 3 7। हुण देखो ये सारे जिहड़े आ इन्हां नूं आपां 2 दे पहाड़े ते वंड सकदे हां, 6 नूं वंड सकदे हां, 8 नूं वंड सकदे हां, ते 4 नूं वंड सकदे हां। इहदा करैक्ट आंसर की होगा, 7। ये एक टांक संख्या हो गई है जिसका करैक्ट आंसर 7 होगा, तो यही इहदा करैक्ट आंसर है। तो नैक्सट TICCTI TEC ITC। हुण इन्हां तिन्हां दे विच अक्षर ही सिर्फ उल्ट पुल्ट किए हुए आ, तो इहदा करैक्ट आंसर है इहदे विच ई एक वाधू अक्षर पाया गया है, इहदा करैक्ट आंसर होगा बी। ओके, अगे गल करदे आ क्वेश्चन नंबर 3 दी। तो क्वेश्चन नंबर 3 दे विच देखना है 1 2 3 ते 4, ये विच की आ भी सेम हो गया 1 2 3 4, तो दैन ये भी सेम हो गया 1 2 3 4। तो आ जिहड़ा तीर है इन्हां तीरां दे सारयां दे मूँह किधर नूं आ, अंदर नूँ आ। देखो आ वाला तीर जिहड़ा इहदा मूँह चाहे इत्थे दित्ता फिर भी इहदा मूँह विच नूँ आ, चाहे आ वाला जिहड़ा इत्थे दित्ता फिर भी इहदा मूँह विच नूँ आ, आ वाला इत्थे दित्ता इहदा मूँह भी विच नूँ आ। तो जिहड़ा आ तीर है सिर्फ वखर है, इसका मूँह की आ बाहर नूँ दित्ता होया, तो दैन इज ये एक वखरा चिन्ह है। अगे गल करदे आ चौथे क्वेश्चन की। देखो PQRS, तो ये विच की आ PSRQ, ये विच ए डिफरेंट है। तो इहदा पहला आंसर की आ, इत्थे क्यू दे बाकी सारयां दे विच्चे क्यू दे जिवें मर्जी चाहीदा, क्यू दे पिछे आर लगदी है, इधरों ऐ आ गया आर लगदी आ, इधरों ऐ आवे तां वी आर लगदी, जे इधरों आएगा आवेंगे तो ये पी लगती है, तो दैन इज ए आंसर सही है अपना। अगे दूजे भाग की गल करते हैं। प्रश्न के 5 5 तो 8 विच खब्बे पासे प्रश्न चित्र दिते गए हैं, सज्जे पासे ए बी अते सी डी नाल चिंतित 4 उत्तर दिते गए हैं। जिन्हां चित्रां दे प्रश्न दे समरूप चित्र नूं चुनो अते अपने उपर दर्शाए गए ओ एम आर ये सारा अगे उ दिता ओमर शीट के उत्ते दिता हुंदा है। ये आप गल करते हैं की डिफरेंट है। हुण देखो ये अपन 4 सर्कल दिते हुए आ सर्कल नूं आप देखना, तो ये 4 भाग देखने कि इस दे नाल मैच हुंदा है।
ਤੇ ਦੇਖੋ ਕਿਹੜਾ ਇਹਦੇ ਨਾਲ ਜਮਾਂ ਮੈਚ ਹੁੰਦਾ ਹੈ ਤੇ ਸੀ ਇਹਦੇ ਨਾਲ ਬਿਲਕੁਲ ਹੀ ਮੈਚ ਹੁੰਦਾ ਹੈ ਦੇਖੋ ਤੇ ਇਹਦਾ ਸੀ ਜਿਹੜਾ ਹੈ ਕਰੈਕਟ ਆਨਸਰ ਹੋਊਗਾ। ਅੱਗੇ ਆਪਾਂ ਨੂੰ ਇਹ ਵਾਲਾ ਚਿੱਤਰ ਦਿੱਤਾ ਹੋਇਆ ਹੈ ਇਹਦੇ ਨਾਲ ਕਿਹੜਾ ਤਿੰਨਾਂ ਵਿੱਚੋਂ ਸੇਮ ਕਰੈਕਟ ਮੈਚ ਹੁੰਦਾ ਹੈ ਅਤੇ ਇਹਦੇ ਵਿੱਚ ਦੇਖੋ ਇਹਦੇ ਵਿੱਚ ਤਿੰਨ ਕਾਂਟੀਆਂ ਇਹਦੇ ਵਿੱਚ ਵੀ ਤਿੰਨ ਆ ਇਹਦੇ ਵਿੱਚ ਵੀ ਤਿੰਨ ਆ ਇੱਥੋਂ ਦੇਖੋ ਇਹਦੇ ਵਿੱਚ ਦੋ ਕਾਂਟੀਆਂ ਆਈਆਂ ਇਹਦੇ ਵਿੱਚ ਵੀ ਸਿਰਫ ਦੋ ਹੀ ਕਾਂਟੀਆਂ ਨੇ ਬਾਕੀ ਸਾਰਾ ਉੱਦਾਂ ਹੀ ਆ ਅਤੇ ਇਹ ਇਹਦਾ ਸੇਮ ਆਨਸਰ ਹੈ ਅਤੇ ਦੈਨ ਕਰੈਕਟ ਆਨਸਰ ਇਜ਼ ਦਾ ਸੀ। ਅੱਗੇ ਦੇਖੋ ਸੱਤਵਾਂ ਕੁਐਸਚਨ ਇਹਦੇ ਵਿੱਚ ਆਪਾਂ ਨੂੰ ਸੇਮ ਕੀ ਚੀਜ਼ ਮਿਲੂਗੀ ਇਹਦਾ ਆਨਸਰ ਸੇਮ ਕਿੱਥੇ ਆ ਇਹਦਾ ਆਨਸਰ ਵੀ ਸੇਮ ਸੀ ਹੀ ਹੈ ਦੇਖੋ ਇਹਦੇ ਵਿੱਚ ਕਿੰਨੀਆਂ ਸਾਰੀਆਂ ਸਕਰੋਲਸ ਮਾਰੀਆਂ ਹੋਈਆਂ ਇਹਦੇ ਵਿੱਚ ਵੀ ਕਿੰਨੀਆਂ ਸਕਰੋਲਸ ਮਾਰੀਆਂ ਹੋਈਆਂ ਇਹਦੇ ਵਿੱਚ ਆਪਾਂ ਨੂੰ ਸਕਰੋਲਸ ਤਾਂ ਦਿਖ ਰਹੀਆਂ ਉੱਦਾਂ ਹੀ ਪਰ ਇਹਦੇ ਵਿੱਚ ਇੱਥੇ ਜਿਹੜਾ ਇਹਨਾਂ ਨੇ ਛੋਟਾ ਜਿਹਾ ਨਿਸ਼ਾਨ ਦਿੱਤਾ ਹੈ ਉਹ ਗੈਪ ਹੈ ਇਸ ਲਈ ਇਹਦਾ ਕਰੈਕਟ ਆਨਸਰ ਸੀ ਹੀ ਹੋਵੇਗਾ। ਅਗਲੇ ਕੁਐਸਚਨ ਦੀ ਗੱਲ ਕਰਦੇ ਹਾਂ ਅਗਲਾ ਕੁਐਸਚਨ ਤੁਸੀਂ ਦੇਖ ਸਕਦੇ ਹੋ ਇਹਦੇ ਨਾਲ ਸੇਮ ਕੀ ਹੋਵੇਗਾ ਇਹਦਾ ਸੇਮ ਆਨਸਰ ਕਿਹੜਾ ਹੋਊਗਾ ਦੇਖੋ ਇਹਦਾ ਜਿਹੜਾ ਸੇਮ ਆਨਸਰ ਹੈ ਉਹ ਹੈ ਡੀ ਹੈ ਕਿਉਂਕਿ ਇੱਧਰ ਗੱਲ ਕਰਦੇ ਹਾਂ ਇੱਧਰ ਵੀ ਹੈ ਤਾਂ ਇਹਦੇ ਇਹ ਵੀ ਸੇਮ ਆ ਪਰ ਇਹਦੇ ਜਿਹੜਾ ਆ ਵਾਲਾ ਬਲੈਕ ਪੂਰਾ ਕੀਤਾ ਹੋਇਆ ਉਹਦੇ ਇਸ ਜਗ੍ਹਾ 'ਤੇ ਆ ਇਸ ਲਈ ਆਹ ਹੀ ਸੇਮ ਹੋਏਗਾ ਡੀ ਆਨਸਰ ਹੋਏਗਾ ਬਾਕੀ ਸਾਰੇ ਥੋੜ੍ਹਾ ਥੋੜ੍ਹਾ ਡਿਫਰੈਂਟ ਹੈ ਧਿਆਨ ਨਾਲ ਦੇਖਣ ਵਾਲੇ ਆ ਕੁਐਸਚਨ। ਅੱਗੇ ਗੱਲ ਕਰਦੇ ਹਾਂ ਭਾਗ ਨੰਬਰ 3 ਦੀ ਏ ਅਤੇ ਬੀ ਅਤੇ ਸੀ ਗੌਰ ਕਰੋ ਜਿਸ ਦੇ ਉੱਪਰ ਚਿੱਤਰ ਪਤਾ ਲਗਾਓ ਜਿਸ ਦੇ ਪਰਿਵਰਤਨ ਪ੍ਰਸ਼ਨ ਚਿੱਤਰ ਦਾ ਪੈਟਰਨ ਸ਼ੁਰੂ ਕਰਨ ਲਈ ਪ੍ਰਸ਼ਨ ਚਿੱਤਰ ਦੇ ਹਿੱਸੇ ਵਿੱਚ ਬਿਠਾਇਆ ਜਾ ਸਕੇ ਆਪਣੇ ਉੱਤਰ ਨੂੰ ਦਰਸਾਉਣ ਲਈ ਉਹ ਅਮਰ ਠੀਕ ਹੈ। ਅੱਗੇ ਗੱਲ ਕਰਦੇ ਹਾਂ ਦੇਖੋ ਇਹਨੂੰ ਪੂਰਾ ਮਤਲਬ ਕਿ ਇਹ ਚਿੱਤਰ ਨੂੰ ਪੂਰਾ ਕਰਨਾ ਆਪਾਂ ਅਤੇ ਇਹਦੇ ਵਿੱਚ ਕਿਹੜਾ ਡੱਬਾ ਜਿਹੜਾ ਐਡ ਕੀਤਾ ਜਾਵੇ ਇਹਨਾਂ ਚਾਰਾਂ 'ਚੋਂ ਕਿ ਇਹ ਚਿੱਤਰ ਪੂਰਾ ਹੋ ਸਕੇ ਅਤੇ ਇਹ ਜਿਹੜਾ ਡੱਬਾ ਬੀ ਹੈ ਉਹਨੂੰ ਐਡ ਕਰਾਂਗੇ ਆਪਾਂ ਅਤੇ ਇਹ ਚਿੱਤਰ ਜਿਹੜਾ ਕੀ ਹੈ ਪੂਰਾ ਹੋ ਜਾਏਗਾ। ਅਤੇ ਅੱਗੇ ਕੀ ਗੱਲ ਕਰਦੇ ਹਾਂ ਅੱਗੇ ਕਿਹੜਾ ਚਿੱਤਰ ਐਡ ਕਰਾਂਗੇ ਅੱਗੇ ਸੀ ਚਿੱਤਰ ਐਡ ਕਰਾਂਗੇ ਫਿਰ ਇਹ ਡੱਬਾ ਜਿਹੜਾ ਇਹ ਪੂਰਾ ਹੋ ਜਾਏਗਾ ਬਸ ਇਹਦੇ ਵਿੱਚ ਇਹੀ ਕਰਨਾ। ਅੱਗੇ ਗੱਲ ਕਰਦੇ ਹਾਂ ਇਹਦੇ ਵਿੱਚ ਆਪਾਂ ਕੀ ਐਡ ਕਰਾਂਗੇ ਕਿ ਚਿੱਤਰ ਪੂਰਾ ਹੋ ਜੂਗਾ ਦੇਖੋ ਸਰਕਲ ਹੈ ਜਿਹੜਾ ਉਹ ਇੱਦਾਂ ਇੱਦਾਂ ਬਣਿਆ ਹੋਇਆ ਅਤੇ ਇਹਦੇ ਵਿੱਚ ਆਪਾਂ ਡੀ ਐਡ ਕਰਾਂਗੇ ਤਾਂ ਇਹ ਜਿਹੜਾ ਚਿੱਤਰ ਹੈ ਉਹ ਪੂਰਾ ਹੋ ਜੂਗਾ। ਅੱਗੇ ਇਹਦੇ ਵਿੱਚ ਆਪਾਂ ਬੀ ਐਡ ਕਰਾਂਗੇ ਤਾਂ ਵੀ ਇਹ ਚਿੱਤਰ ਪੂਰਾ ਹੋ ਜਾਏਗਾ ਬਸ ਥੋੜ੍ਹਾ ਜਿਹਾ ਧਿਆਨ ਰੱਖਣ ਦੀ ਕੋਈ ਬਹੁਤਾ ਔਖਾ ਨਹੀਂ ਹੈ ਕੰਮ। ਅੱਗੇ ਗੱਲ ਕਰਦੇ ਹਾਂ ਆ ਪ੍ਰਸ਼ਨ ਚਿੱਤਰ ਦਿੱਤੇ ਗਏ ਨੇ ਉਹ ਉੱਤਰ ਰਚਨਾ ਦਿੱਤੀ ਗਈ ਹੈ ਠੀਕ ਹੈ ਇਹਦੇ ਵਿੱਚ ਆਪਾਂ ਦੇਖਣਾ ਹੈ 13 ਅਤੇ 16 ਵਿੱਚ ਖੱਬੇ 3 ਦਰਸਾਏ ਗਏ ਨੇ ਚੌਥੇ ਚਿੱਤਰ ਦੇ ਲਈ ਸਥਾਨ ਛੱਡਿਆ ਗਿਆ ਹੈ ਪ੍ਰਸ਼ਨ ਚਿੱਤਰ ਸਮੀਕਰਨ ਵਿੱਚ ਹਨ ਸਮੀਕਰਨ ਨੂੰ ਪੂਰਾ ਕਰਨ ਲਈ ਸੱਜੇ ਪਾਸੇ ਉਪਲਬਧ ਉੱਤਰ ਚਿੱਤਰਾਂ ਵਿੱਚ ਦਰਸਾਏ ਗਏ ਚੋਣ ਕਰੋ ਜਿਨ੍ਹਾਂ ਨੂੰ ਪ੍ਰਸ਼ਨ ਚਿੱਤਰ ਖਾਲੀ ਸਥਾਨ 'ਤੇ ਵਰਤਿਆ ਜਾ ਸਕੇ ਆਪਣੇ ਉੱਤਰ ਨੂੰ ਦਰਸਾਉਣ ਲਈ ਉਹ ਅਮਰ ਉੱਤਰ ਪੁਸਤਕਤਾ ਵਿੱਚ ਚਿਤਨ ਪ੍ਰਸ਼ਨ ਦੇ ਸੰਗਤ ਸੰਖਿਆ ਦੇ ਸਾਹਮਣੇ ਘੇਰੇ ਗੋਲੇ ਨੂੰ ਕਾਲਾ ਕਰੋ ਇੱਕ ਉਹਨਾਂ ਨੇ ਜਗ੍ਹਾ ਛੱਡੀ ਹੋਈ ਆ ਚੌਥੇ ਪ੍ਰਸ਼ਨ ਵਾਸਤੇ ਅਤੇ ਇੱਧਰ ਉੱਤਰ ਚਿੱਤਰਾ ਦਿੱਤੀ ਹੋਈ ਆ ਇਹਦੇ ਵਿੱਚ ਇਹਦਾ ਬੀ ਆਨਸਰ ਆਊਗਾ ਇੱਕ ਤੀਰ ਉੱਪਰ ਨੂੰ ਜਾਏਗਾ ਇੱਕ ਥੱਲੇ ਨੂੰ ਆਏਗਾ।